ਸਤਿ ਸ੍ਰੀ ਅਕਾਲ ਸੱਜਣ ਜੀ, ਸਤਿ ਸ੍ਰੀ ਅਕਾਲ। ਇਹ ਦੇਖੋ ਜੀ LED ਪਾਰ ਰਿਪੇਅਰ ਜਿਹੜੇ ਇਹਦੇ ਲੈਂਪ ਨੇ ਉਹ ਕਿਵੇਂ ਚੇਂਜ ਹੁੰਦੇ ਨੇ। ਦੇਖੋ ਲੋਕੀ ਤਾਂ ਚੁੱਲ੍ਹੇ ਤੇ ਪਕਾਉਂਦੇ ਨੇ ਰੋਟੀਆਂ, ਅਸੀਂ ਪਕਾਉਣੇ ਆ LED। ਸੋਚ ਰਹੇ ਸੀ ਕਿਸ ਤਰ੍ਹਾਂ ਚੇਂਜ ਕਰੀਏ ਤੇ ਹੀਰਾ ਸਿੰਘ ਔਲਖ ਨੇ ਇਹ ਕਾਰਡ ਕੱਢੀਏ ਵੀ ਇਸ ਤਰ੍ਹਾਂ ਕਾਮਯਾਬ ਹੈ। ਇਹਦਾ ਅਸੀਂ ਕੱਲ ਟ੍ਰਾਇਲ ਲਿਆ ਸੀਗਾ ਤੇ ਬਣਾਉਣ ਤੋਂ ਬਾਅਦ ਸਾਰੀ ਰਾਤ LED ਚਲਾ ਕੇ ਚੈੱਕ ਕੀਤੀ, ਬਹੁਤ ਹੀ ਵਧੀਆ ਚੱਲੀ ਤੇ ਕਾਮਯਾਬ ਹੈ ਜੀ। ਤੁਸੀਂ ਵੀ ਬਣਾ ਸਕਦੇ ਹੋ। ਥੈਂਕ ਯੂ।